ਬਿਹਾਰ ਦੇ ਰਹਿਣ ਵਾਲੇ ਪ੍ਰਦੀਪ ਕੁਮਾਰ ਇੱਕ ਸਾਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹਨ। ਜਦੋਂ 4-5 ਸਾਲ ਦਾ ਸੀ ਤਾਂ ਮੇਰੀ ਮੰਮੀ ਨੂੰ ਸੱਪ ਨੇ ਕੱਟ ਲਿਆ, ਜਿਸ ਨਾਲ ਉਹਦੀ ਮੌਤ ਹੋ ਗਈ। ਉਸੇ ਦੌਰਾਨ ਮੇਰੇ ਪਾਪਾ ਨੇ ਦੂਜਾ ਵਿਆਹ ਕਰ ਲਿਆ ਅਤੇ ਮਤਰੇਈ ਮਾਂ ਲੈ ਆਏ ਅਤੇ ਕੁਝ ਸਮਾਂ ਜਦੋਂ ਮੰਮੀ ਦੇ ਨਾਲ ਬੀਤਿਆ ਅਤੇ ਇਸ ਤੋਂ ਬਾਅਦ ਜਦੋਂ ਪਾਪਾ ਕਿਤੇ ਜਾਂਦੇ ਤਾਂ ਮੰਮੀ ਮੈਨੂੰ ਬਹੁਤ ਦੁੱਖ ਦਿੰਦੀ ਸੀ। ਫਿਰ ਮੇਰੇ ਪਾਪਾ ਪੰਜਾਬ ਚਲੇ ਗਏ ਅਤੇ ਮੰਮੀ ਨੇ ਮੇਰੇ ਨਾਲ ਬਹੁਤ ਦੁਰਵਿਹਾਰ ਕੀਤਾ ਅਤੇ ਪਿੰਡ ਵਾਲੇ ਵੀ ਕਹਿੰਦੇ ਸੀ ਕਿ ਹਾਂ ਇਹ ਇਸ ਨੂੰ ਬਹੁਤ ਦੁੱਖ ਦਿੰਦੀ ਹੈ, ਮਤਰੇਈ ਮਾਂ ਜੋ ਹੈ। ਅਤੇ ਜਦੋਂ ਮੈਂ ਜੰਗਲ ਜਾਂਦਾ ਸੀ ਤਾਂ ਹੀ ਰੋਟੀ ਦਿੰਦੀ ਸੀ, ਨਹੀਂ ਤਾਂ ਸਮੇਂ 'ਤੇ ਰੋਟੀ ਨਹੀਂ ਦਿੰਦੀ ਸੀ। ਕਈ ਵਾਰ ਤਾਂ ਭੁੱਖੇ ਢਿੱਡ ਹੀ ਜਾਣ ਲਈ ਕਹਿ ਦਿੰਦੀ ਸੀ, ਕਦੇ ਗਾਲਾਂ ਕੱਢਣਾ, ਕਦੇ ਮਾਰਨਾ ਕੁੱਟਣਾ। ਇਸੇ ਤਰ੍ਹਾਂ ਬਹੁਤ ਦਿਨਾਂ ਤੱਕ ਦੁੱਖ ਦਿੰਦੀ ਰਹੀ, ਕਈ ਦਿਨਾਂ ਤੱਕ। ਜਦੋਂ ਮੈਂ ਬੱਚਿਆਂ ਨੂੰ ਵੇਖਦਾ ਤਾਂ ਮੇਰਾ ਵੀ ਮਨ ਕਰਦਾ ਕਿ ਮੈਂ ਸਕੂਲ ਜਾਵਾਂ, ਪਰ ਮੈਂ ਕਦੇ ਸਕੂਲ ਨਹੀਂ ਗਿਆ, ਮੰਮੀ ਪਾਪਾ ਨੇ ਕਦੇ ਸਕੂਲ ਨਹੀਂ ਭੇਜਿਆ ਅਤੇ ਮੈਂ ਇੰਝ ਹੀ ਰਹਿ ਗਿਆ। ਇਸੇ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਹੋਏ ਜਦੋਂ ਉਹ ਥੋੜ੍ਹੇ ਵੱਡੇ ਹੋਏ ਤਾਂ ਇਸੇ ਦੌਰਾਨ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਨੌਕਰੀ ਦੇ ਲਈ ਪੰਜਾਬ ਬੁਲਾ ਲਿਆ। ਜਦੋਂ ਪਾਪਾ ਨੇ ਮੈਨੂੰ ਪੰਜਾਬ ਬੁਲਾ ਲਿਆ ਤਾਂ ਇਹ ਕੋਠੀ 'ਚ ਕੰਮ 'ਤੇ ਰਖਵਾ ਦਿੱਤਾ। ਉੱਥੇ ਮੇਰਾ ਕੰਮ ਸੀ ਬੱਚਿਆਂ ਨੂੰ ਖਿਡਾਉਣਾ। ਉੱਥੇ ਵੀ ਪਾਪਾ ਨੇ ਮੇਰੇ ਨਾਲ ਬਹੁਤ ਹੀ ਬੁਰਾ ਵਿਹਾਰ ਕੀਤਾ। ਉਹ ਉੱਥੋਂ ਪੈਸੇ ਚੁੱਕ ਕੇ ਲੈ ਜਾਂਦੇ ਸਨ ਅਤੇ ਮੈਂ ਕੁਝ ਦਿਨ ਉੱਥੇ ਹੀ ਰਹਿੰਦਾ ਰਿਹਾ ਅਤੇ ਮੈਂ 4-5 ਸਾਲ ਉਸੇ ਤਰ੍ਹਾਂ ਆਪਣਾ ਸਮਾਂ ਬਿਤਾਇਆ। ਜਦੋਂ ਮੈਂ ਥੋੜ੍ਹਾ ਵੱਡਾ ਹੋਇਆ ਤਾਂ ਮੈਂ ਆਪਣਾ ਕੰਮ ਕਰਨ ਲੱਗਾ ਅਤੇ ਆਪਣਾ ਪੈਸਾ ਖੁਦ ਰੱਖਣ ਲੱਗਾ। ਤਦ ਕੁਝ ਦਿਨਾਂ ਬਾਅਦ ਮੈਂ ਪਿੰਡ ਗਿਆ ਮਾਂ ਦੇ ਕੋਲ ਅਤੇ ਇਸ ਤੋਂ ਬਾਅਦ ਮਾਂ ਨੇ ਸਾਰੇ ਪੈਸੇ ਮੇਰੇ ਤੋਂ ਖੋਹ ਲਏ ਅਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਕਿ ਤੂੰ ਇੱਥੇ ਨਹੀਂ ਰਹਿ ਸਕਦਾ, ਇੱਥੋਂ ਚਲਾ ਜਾ। ਅਤੇ ਮੈਂ ਇਸ ਗੱਲ ਤੋਂ ਬਹੁਤ ਦੁਖੀ ਹੋਇਆ ਕਿ ਇਸ ਦੁਨੀਆਂ 'ਚ ਮੇਰਾ ਕੋਈ ਨਹੀਂ ਹੈ ਅਤੇ ਕੋਈ ਪਿਆਰ ਨਹੀਂ ਕਰਦਾ। ਅਤੇ ਮੈਂ 15 ਕਿਲੋਮੀਟਰ ਪੈਦਲ ਹੀ ਭੂਆ ਕੋਲ ਚਲਾ ਗਿਆ। ਭੂਆ ਨੇ ਕੁਝ ਪੈਸੇ ਦੇ ਕੇ ਉਹਨਾਂ ਨੂੰ ਪਾਣੀਪਤ ਭੇਜ ਦਿੱਤਾ ਅਤੇ ਇੱਥੇ ਰਹਿ ਕੇ ਉਹ ਕਈ ਸਾਲ ਤੱਕ ਕੰਮ ਕਰਦੇ ਰਹੇ। ਇਸੇ ਦੌਰਾਨ ਕੰਮ ਦੇ ਹਾਲਾਤ ਚੰਗੇ ਨਾ ਹੋਣ ਕਰਕੇ ਉਹਨਾਂ ਦੀ ਮਮੇਰੀ ਭੈਣ ਨੇ ਉਹਨਾਂ ਨੂੰ ਆਪਣੇ NGO ਵਿੱਚ ਕੰਮ ਦੇ ਲਈ ਬੁਲਾ ਲਿਆ। ਹੌਲੀ ਹੌਲੀ ਮੈਨੂੰ ਬਹੁਤ ਚੰਗਾ ਲੱਗਣ ਲੱਗਾ ਅਤੇ ਉਸ ਜਗ੍ਹਾ 'ਤੇ ਲੋਕ ਆਉਂਦੇ ਸਨ ਸ਼ੁੱਕਰਵਾਰ ਦੇ ਦਿਨ ਅਤੇ ਮੇਰੇ ਜੀਜਾ ਜੀ ਪ੍ਰਾਰਥਨਾ ਕਰਦੇ ਸਨ ਅਤੇ ਮੈਂ ਵੀ ਉੱਥੇ ਹੀ ਹੁੰਦਾ ਸੀ। ਪਰ ਮੇਰੀ ਕੁਝ ਵੀ ਸਮਝ ਵਿੱਚ ਨਹੀਂ ਆਉਂਦਾ ਸੀ। ਮੈਂ ਕਈ ਵਾਰ ਵੇਖਦਾ ਸੀ ਕਿ ਉੱਥੇ ਬਿਮਾਰ ਆਉਂਦੇ ਸਨ, ਉਹ ਤੇਲ ਪਾਣੀ ਲੈ ਕੇ ਆਉਂਦੇ ਸੀ ਅਤੇ ਮੇਰੇ ਜੀਜਾ ਜੀ ਯਿਸੂ ਮਸੀਹ ਨਾਸਰੀ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਸਨ ਅਤੇ ਉਹ ਠੀਕ ਹੋ ਜਾਂਦੇ ਸਨ। ਅਤੇ ਕਈ ਐਸੇ ਲੋਕ ਸਨ ਜੋ ਕਹਿੰਦੇ ਸਨ ਕਿ ਸਾਡੇ ਕੋਲ ਨੌਕਰੀ ਨਹੀਂ ਹੈ, ਨੌਕਰੀ ਲਈ ਦੁਆ ਕਰਾਉਂਦੇ ਅਤੇ ਨੌਕਰੀ ਮਿਲ ਜਾਂਦੀ ਸੀ। ਇਹ ਸਭ ਵੇਖ ਕੇ ਮੈਂ ਸੋਚਣ ਲੱਗਾ ਕਿ ਇਹ ਕੈਸਾ ਪ੍ਰਭੂ ਹੈ ਅਤੇ ਹੋਰ ਜਾਣਨ ਦੀ ਕੋਸ਼ਿਸ਼ ਕਰਨ ਲੱਗਾ। ਜਿਸ ਕਿਤਾਬ 'ਚੋਂ ਮੇਰੇ ਜੀਜਾ ਜੀ ਸਮਝਾਉਂਦੇ ਸਨ ਉਹ ਬਾਈਬਲ ਸੀ ਅਤੇ ਯਿਸੂ ਮਸੀਹ ਦੀ ਸੀ। ਅਤੇ ਇਸ ਤਰ੍ਹਾਂ ਉਹ ਹੌਲੀ ਹੌਲੀ ਆਪਣੀ ਭੈਣ ਅਤੇ ਜੀਜਾ ਜੀ ਤੋਂ ਪਰਮੇਸ਼ਰ ਦੇ ਬਾਰੇ ਜਾਣਨ ਲੱਗੇ ਅਤੇ ਹੌਲੀ ਹੌਲੀ ਉਹਨਾਂ ਦਾ ਵਿਸ਼ਵਾਸ ਵੀ ਵੱਧਦਾ ਗਿਆ। ਇੱਕ ਦਿਨ ਮੇਰੇ ਜੀਜਾ ਜੀ ਵਚਨ ਸੁਣਾ ਰਹੇ ਸਨ। ਯਸ਼ਾਇਆ ਦੀ ਪੁਸਤਕ 49:15 ਆਇਤ ਕਹਿੰਦੀ ਹੈ, ਮਾਂ ਤਾਂ ਆਪਣੇ ਦੁੱਧ ਪੀਂਦੇ ਬੱਚੇ ਨੂੰ ਭੁੱਲ ਸਕਦੀ ਹੈ, ਲੇਕਿਨ ਮੈਂ ਤੈਨੂੰ ਕਦੇ ਨਹੀਂ ਭੁੱਲਦਾ ਅਤੇ ਮੈਂ ਤੈਨੂੰ ਆਪਣੀਆਂ ਹਥੇਲੀਆਂ 'ਤੇ ਉੱਕਰ ਲਿਆ ਹੈ। ਇਹ ਵਚਨ ਸੁਣਨ ਤੋਂ ਬਾਅਦ ਮੈਨੂੰ ਲੱਗਾ ਕਿ ਮੇਰੇ ਮੰਮੀ ਪਾਪਾ ਤਾਂ ਨਹੀਂ ਹਨ, ਪਰ ਉਹਨਾਂ ਤੋਂ ਬਾਅਦ ਯਿਸੂ ਮਸੀਹ ਹੀ ਸਭ ਕੁਝ ਹੈ, ਹੁਣ ਉਹੀ ਮੇਰਾ ਮੰਮੀ ਪਾਪਾ ਹੈ। ਮੈਂ ਮਨ 'ਚ ਹੀ ਪਰਮੇਸ਼ਰ ਨਾਲ ਗੱਲ ਕਰਨ ਲੱਗਾ ਅਤੇ ਪ੍ਰਾਰਥਨਾ ਕਰਨ ਲੱਗਾ ਕਿ ਤੂੰ ਹੀ ਮੇਰਾ ਮਾਤਾ ਪਿਤਾ ਹੈ। ਦੁਨੀਆਂ ਨੇ ਭਾਵੇਂ ਮੈਨੂੰ ਠੁਕਰਾ ਦਿੱਤਾ ਹੈ, ਪਰ ਪ੍ਰਭੂ ਤੂੰ ਮੈਨੂੰ ਅਪਣਾ ਲਿਆ ਹੈ ਅਤੇ ਇਸ ਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਇਸ ਤੋਂ ਬਾਅਦ ਪ੍ਰਦੀਪ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਲਗਾਤਾਰ ਬਦਲਾਵ ਹੁੰਦੇ ਗਏ। ਜਦੋਂ ਤੱਕ ਮੈਂ ਦੀਦੀ ਦੇ ਕੋਲ ਬਿਹਾਰ ਰਿਹਾ ਤਾਂ ਮੈਂ ਪ੍ਰਾਰਥਨਾ ਕਰਦਾ ਰਿਹਾ ਅਤੇ ਡਰਾਈਵਰੀ ਵੀ ਸਿੱਖ ਗਿਆ ਅਤੇ ਪ੍ਰਭੂ 'ਚ ਹੋਰ ਜ਼ਿਆਦਾ ਵੱਧਦਾ ਗਿਆ ਅਤੇ ਕੁਝ ਸਮੇਂ ਦੇ ਬਾਅਦ ਮੇਰੀ ਭੈਣ ਨੇ ਮੇਰਾ ਵਿਆਹ ਕਰਾ ਦਿੱਤਾ ਅਤੇ ਵਿਆਹ ਹੋਣ ਤੋਂ ਬਾਅਦ ਮੈਂ ਦਿੱਲੀ ਆ ਗਿਆ। ਅੱਜ ਅਸੀਂ ਚਰਚ ਨਾਲ ਜੁੜ ਕੇ ਪ੍ਰਭੂ ਦੀ ਮਹਿਮਾ ਕਰ ਰਹੇ ਹਾਂ।